ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰਿਆਂ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਅਤੇ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦੀ ਵੀਡੀਓ ਆਪਣੀ ਕੁਐਸਚਨ ਐਂਡ ਆਨਸਰ ਵਾਲੀ ਆ। ਕੁਐਸਚਨ ਵੇਖ ਲਓ, ਕੁਐਸਚਨ ਐਂਡ ਆਨਸਰ ਹੀ ਨਹੀਂ ਬੋਲੇਗਾ ਮੈਂ। ਅੱਜ ਦੀ ਵੀਡੀਓ ਸਵਾਲ ਜਵਾਬ ਵਾਲੀ ਆ, ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਸਾਰੇ ਕੁਐਸਚਨਾਂ ਦੇ ਆਨਸਰ ਦੇਵਾਂਗੇ ਜਿਹੜੇ ਤੁਸੀਂ ਮੈਨੂੰ ਮੇਰੇ ਵੀਡੀਓ ਦੇ ਥੱਲੇ ਕਮੈਂਟ ਕੀਤੇ ਆ। ਸੋ ਹਰੇਕ ਕੁਐਸਚਨ ਦਾ ਜਵਾਬ ਦੇਣਾ ਵੀਡੀਓ ਦੇ ਥੱਲੇ ਕਮੈਂਟ ਕਰਨਾ ਔਖਾ ਹੋ ਜਾਂਦਾ। ਸੋ ਇਸ ਕਰਕੇ ਮੈਂ ਹਰੇਕ ਵੀਕ ਇਹ ਵੀਡੀਓ ਬਣਾਇਆ ਕਰੂੰਗਾ, ਅਤੇ ਤੁਹਾਡੇ ਜਿੰਨੇ ਵੀ ਕੁਐਸਚਨ ਹੋਇਆ ਕਰਨਗੇ ਮੈਂ ਇਹਦੇ ਵਿੱਚ ਆਨਸਰ ਕਰਿਆ ਕਰੂੰਗਾ। ਸੋ ਡਾਕਟਰ ਸਾਹਿਬ ਆਉਣ ਦਿਓ ਫਿਰ। ਹਾਂਜੀ ਦੋਸਤੋ, ਬਾਰਬੀਕਿਊ ਆਪਾਂ ਥੋੜ੍ਹਾ ਜਿਹਾ ਲੋਹ 'ਤੇ ਕਰ ਦਿੰਦੇ ਹਾਂ। ਨਾਲ ਮੈਂ ਚਿਕਨ ਬਣਾ ਰਿਹਾ ਸੀ, ਅਸੀਂ ਪਿੱਛੇ ਬੈਠੇ ਸੀਗੇ। ਦਿਖਾ ਦਿਓ ਦਰਸ਼ਕਾਂ ਨੂੰ ਚਿਕਨ। ਆਹ ਮੈਂ ਆਪਦੇ ਦੋ ਪੀਸ ਰੱਖੇ ਸੀਗੇ ਦੋਸਤੋ, ਅਤੇ ਡਾਕਟਰ ਸਾਹਿਬ ਨੇ ਆਪਦਾ ਪਨੀਰ ਖਾ ਲਿਆ, ਅਤੇ ਮੇਰੇ ਆਹ ਦੋ ਪੀਸ ਰੈਡੀ ਜਾਂਦੇ ਅਜੇ। ਬਣ ਤਾਂ ਗਏ ਵੈਸੇ, ਪਰ ਰੈਡੀ ਜਾਂਦੇ ਅਜੇ, ਮੈਂ ਲੋਹ 'ਤੇ ਕਰਤਾ। ਅਤੇ ਉਹਨਾਂ ਤੋਂ ਡਾਕਟਰ ਸਾਹਿਬ ਕੁਐਸਚਨ ਹਨ। ਓਕੇ, ਬਾਈ ਇੱਕ ਵੀਡੀਓ ਬਣਾਓ ਕਿ ਟਰੱਕ ਤੁਸੀਂ ਕਿੰਨੇ ਦਾ ਲਿਆ, ਕਿੰਨਾ ਖਰਚਾ ਆਇਆ ਅਤੇ ਕਿੱਥੋਂ ਲਿਆ? ਅੱਛਾ, ਸੋ ਟਰੱਕ ਮੈਂ ਇੱਥੋਂ ਬਰੈਂਪਟਨ ਤੋਂ ਲਿਆ ਸੀਗਾ, ਅਤੇ ਮੇਰੇ ਨੋਨ ਦੇ ਵਿੱਚ ਹੀ ਸੀਗਾ ਫਰੈਂਡ। ਸੋ ਆਪਾਂ ਨੂੰ ਨੋਨ ਦੇ ਵਿੱਚ ਹੀ ਮਿਲ ਗਿਆ ਟਰੱਕ। ਅਤੇ ਜੇ ਗਾਂਹ ਕਿਸੇ ਨੇ ਟਰੱਕ ਲੈਣਾ ਵੀ ਹੈ ਨਾ, ਕੋਸ਼ਿਸ਼ ਇਹ ਕਰਿਓ ਵੀ ਤੁਹਾਡਾ ਟਰੱਕ ਜਿਹ ਤੋਂ ਵੀ ਤੁਸੀਂ ਟਰੱਕ ਲੈ ਰਹੇ ਹੋ ਉਹਦਾ ਟਰੱਕ ਚੱਲਦਾ ਹੋਵੇ। ਬਾਕੀ ਨੀਡਸ ਕੀ ਆ ਤੁਹਾਡੀਆਂ, ਤੁਸੀਂ ਕਿੱਥੇ ਕੰਮ ਕਰਨਾ? ਸੋ ਮੈਂ ਲੋਕਲ ਕੰਮ ਕਰਨਾ ਸੀਗਾ, ਫਿਰ ਮੈਨੂੰ ਉੱਦਾਂ ਦਾ ਟਰੱਕ ਚਾਹੀਦਾ ਸੀ। ਹੁਣ ਜੇ ਤੁਸੀਂ ਹਾਈਵੇ 'ਤੇ ਕੰਮ ਕਰਨਾ, ਯਾਨੀ ਕਿ ਲੌਂਗ ਨੂੰ ਚੱਲਣਾ, ਫਿਰ ਤੁਹਾਨੂੰ ਉੱਦਾਂ ਦਾ ਟਰੱਕ ਚਾਹੀਦਾ। ਸੋ ਇਹ ਡਿਪੈਂਡ ਕਰਦਾ ਵੀ ਤੁਹਾਡੀ ਕੀ ਨੀਡ ਆ, ਵੀ ਤੁਸੀਂ ਕਿੱਧਰ ਨੂੰ ਕੰਮ ਕਰਨਾ ਚਾਹੁੰਦੇ ਹੋ। ਅਤੇ ਉਹਦੇ ਵਿੱਚ ਉਹਦੇ ਉੱਤੇ ਵੀ ਮੈਂ ਸਪੈਸ਼ਲ ਇੱਕ ਵੀਡੀਓ ਬਣਾਊਂਗਾ ਵੀ ਕਿਹੜੇ ਕੰਮ ਵਾਸਤੇ ਕਿੱਦਾਂ ਦੇ ਟਰੱਕ ਠੀਕ ਰਹਿੰਦੇ ਆ, ਅਤੇ ਵੀ ਅਲੱਗ ਅਲੱਗ ਕੰਮਾਂ ਵਾਸਤੇ ਕਿਹੜੇ ਕਿਹੜੇ ਕੰਮ ਵੀ ਕਿਹੜੇ ਕਿਹੜੇ ਟਰੱਕ ਠੀਕ ਰਹਿੰਦੇ ਆ, ਉਹਦੇ ਉੱਤੇ ਇੱਕ ਵੀਡੀਓ ਬਣਾਵਾਂਗੇ ਆਪਾਂ। ਭਾਅ ਜੀ ਬਹੁਤ ਟਾਈਮ ਬਾਅਦ ਵੀਡੀਓ ਪਾਈ, ਇਜ਼ ਐਵਰੀਥਿੰਗ ਆਲ ਰਾਈਟ? ਐਕਚੁਅਲੀ ਮੈਂ ਥੋੜ੍ਹਾ ਜਿਹਾ ਬਿਜ਼ੀ ਸੀਗਾ ਆਪਦੇ ਕੰਮਾਂ ਕਾਰਾਂ ਦੇ ਵਿੱਚ, ਅਤੇ ਉਹ ਹੁਣ ਕੰਮ ਕਾਰ ਨਿਬੜ ਗਏ ਆ ਸਾਰੇ। ਸੋ ਹੁਣ ਆਪਾਂ ਵੀਡੀਓ ਬਣਾਉਂਦੇ ਹਾਂ, ਅਤੇ ਹੁਣ ਐਵਰੀ ਡੇ ਵਲੋਗ ਆਉਣਗੇ। ਅਤੇ ਬਸ ਕੋਸ਼ਿਸ਼ ਇਹੀ ਕਰਿਓ, ਆਪਣੀਆਂ ਵੀਡੀਓਜ਼ ਨੂੰ ਵੇਖੋ, ਸਪੋਰਟ ਕਰੋ, ਅਤੇ ਬਾਕੀ ਆਪਾਂ ਤੁਹਾਨੂੰ ਨੌਲੇਜ ਨਾਲ ਭਰ ਦੇਣਾ। ਜਦੋਂ ਤੁਸੀਂ ਕੈਨੇਡਾ ਆਓਗੇ ਤਾਂ ਤੁਹਾਨੂੰ ਮੇਰੇ ਨਾਲ ਜ਼ਿਆਦਾ ਪਤਾ ਹੋਊਗਾ। ਬਾਈ ਜੀ, ਕੰਟੇਨਰ ਵਰਕ ਸ਼ੁਰੂ ਕਰਨ ਲਈ ਕਿਹੜੇ ਕਿਹੜੇ ਕਾਰਡਸ ਚਾਹੀਦੇ ਹੈ, ਅਤੇ ਵੀਕਲੀ ਕਿੰਨੇ ਕੁ ਬਣ ਜਾਂਦੇ ਨੇ ਐਂਡ ਟਾਈਮਿੰਗਸ? ਸੋ ਜਿਹੜਾ ਕੰਟੇਨਰ ਵਰਕ ਹੁੰਦਾ ਨਾ ਦੋਸਤੋ, ਉਹ ਹੋਰ ਕੰਮਾਂ ਤੋਂ ਡਿਫਰੈਂਟ ਹੁੰਦਾ। ਕੰਟੇਨਰ ਵਰਕ ਦੇ ਵਿੱਚ ਪੈਸੇ ਬਹੁਤ ਸੋਹਣੇ ਬਣਦੇ ਆ। ਜੇ ਆਪਾਂ ਗੱਲ ਕਰੀਏ, ਇਹ ਇੱਕ ਤਰ੍ਹਾਂ ਦਾ ਸਮਝ ਲਓ ਵੀ ਜੂਆ ਕਹਿ ਲਓ ਜਾਂ ਸੱਟਾ ਕਹਿ ਲਓ, ਪਤਾ ਕੀ ਆ, ਕੰਟੇਨਰ ਵਰਕ ਇੱਕ ਗੇਮ ਜੀ ਆ, ਅਤੇ ਜਿਹੜੇ ਪੈਸੇ ਬਣਾਉਣ ਵਾਲੀ ਚੀਜ਼ ਆ ਉਹ ਤੁਹਾਡੇ ਡਿਸਪੈਚ ਦੇ ਹੱਥ 'ਚ ਆ। ਕੰਟੇਨਰ ਵਰਕ ਦੇ ਵਿੱਚ ਜਿਹੜਾ ਪੈਸਾ ਬਣਦਾ ਨਾ, ਉਹ ਡਿਸਪੈਚ ਕਰਕੇ ਬਣਦਾ। ਜੇ ਤੁਹਾਨੂੰ ਡਿਸਪੈਚ ਬਹੁਤ ਵਧੀਆ ਲੋਡ ਦੇ ਰਹੀ ਹੈ ਤਾਂ ਤੁਹਾਡਾ ਪੈਸਾ ਥੋੜ੍ਹੇ ਟਾਈਮ 'ਚ ਬਣ ਜਾਣਾ। ਜੇ ਤੁਹਾਨੂੰ ਡਿਸਪੈਚ ਟ੍ਰਬਲ ਕਰ ਰਹੀ ਹੈ ਤਾਂ ਫਿਰ ਪੈਸਾ ਉਸ ਹਿਸਾਬ ਨਾਲ ਬਣਦਾ। ਸੋ ਬੇਸਿਕਲੀ ਤੁਹਾਡੀ ਡਿਸਪੈਚ ਚੰਗੀ ਅਤੇ ਵਧੀਆ ਹੋਣੀ ਚਾਹੀਦੀ ਹੈ, ਜਿਹੜੀ ਕਿ ਤੁਹਾਨੂੰ ਡਿਸਪੈਚ ਪ੍ਰੋਪਰ ਦੇਵੇ, ਵਧੀਆ ਦੇਵੇ, ਤੁਹਾਡਾ ਟਾਈਮ ਨਾ ਖਰਾਬ ਹੋਵੇ। ਬੇਸਿਕਲੀ ਤੁਹਾਡਾ ਟਾਈਮ ਜਿੰਨਾ ਕੁ ਜ਼ਿਆਦਾ ਖਰਾਬ ਹੁੰਦਾ ਉਨਾ ਤੁਹਾਡੇ ਕੰਟੇਨਰ ਵਰਕ ਦੇ ਵਿੱਚ ਪੈਸੇ ਘੱਟ ਜਾਂਦੇ ਆ। ਪਰ ਹੋਰਾਂ ਕੰਮਾਂ ਨਾਲੋਂ ਜੇ ਤੁਸੀਂ ਲੋਕਲ ਕੰਮ ਕਰਨਾ ਤਾਂ ਕੰਟੇਨਰ ਵਰਕ ਦੇ ਵਿੱਚ ਪੈਸੇ ਜ਼ਿਆਦਾ ਆ। ਸੋ ਤੁਸੀਂ ਕੰਟੇਨਰ ਵਰਕ ਤਾਂ ਹੀ ਕਰੋਗੇ ਜੇ ਤੁਹਾਨੂੰ ਉਹ 'ਚ ਪੈਸੇ ਜ਼ਿਆਦਾ ਬਣਨਗੇ। ਸੋ ਕੰਟੇਨਰ ਵਰਕ ਬਹੁਤ ਵਧੀਆ ਚੀਜ਼ ਆ, ਤੁਹਾਨੂੰ ਪੈਸੇ ਐਕਸਟਰਾ ਬਣਦੇ ਹੀ ਬਣਦੇ ਆ, ਪਰ ਡਿਸਪੈਚ ਚੰਗੀ ਹੋਵੇ, ਚੰਗੀ ਕੰਪਨੀ ਹੋਵੇ। ਵੀਰ, ਕਰੋਨਾ ਦਾ ਲੋਡ ਰੇਟਸ ਉੱਤੇ ਫਰਕ ਪਿਆ ਕੋਈ ਓਵਰਆਲ ਔਰ ਗੋਇੰਗ ਗੁੱਡ? ਦੇਖੋ, ਜਿਹੜਾ ਕਰੋਨਾ ਪੈਂਡੇਮਿਕ ਆਇਆ ਹੈ ਉਹਦੇ ਵਿੱਚ ਹਰੇਕ ਚੀਜ਼ ਦੇ ਵਿੱਚ ਹੀ ਫਰਕ ਪਿਆ, ਹਰੇਕ ਕੰਮ ਹੀ ਘਟਿਆ। ਸੋ ਜਦੋਂ ਕੰਮ ਘੱਟ ਜਾਂਦੇ ਆ ਫਿਰ ਕੰਪਨੀਆਂ ਜਿਹੜੀਆਂ ਵੱਡੀਆਂ ਹੁੰਦੀਆਂ ਉਹਨਾਂ ਦੇ ਖਰਚੇ ਜਿਹੜੇ ਹੁੰਦੇ ਆ ਉਹ ਵੱਧ ਜਾਂਦੇ ਆ। ਸੋ ਸਾਡੇ ਕੰਮ ਦੇ ਵਿੱਚ ਫਰਕ ਪਿਆ, ਰੇਟਾਂ ਦਾ ਫਰਕ ਪਿਆ, ਪਰ ਜਿਹੜੇ ਕੰਮ ਹੈ ਉਹ ਪੂਰਾ ਬਿਜ਼ੀ ਹੈ। ਕੰਟੇਨਰ ਵਰਕ ਮੈਨੂੰ ਨਹੀਂ ਲੱਗਦਾ ਵੀ ਇੱਕ ਦਿਨ ਵੀ ਐਂ ਹੋ ਗਿਆ ਹੋਵੇ ਵੀ ਕੰਮ ਸਲੋ ਆ। ਕੰਮ ਜਿਵੇਂ ਮੰਨ ਲਓ ਵੀ ਹੁਣ ਕਈ ਲੋਕ ਯਾਰ ਘਰ ਬੈਠੇ ਹੈ ਨਾ, ਮੇਰੇ ਨਾਲ ਇਹ ਚੀਜ਼ ਨਹੀਂ ਹੋਈ ਵੀ ਮੈਂ ਸਾਰਾ ਦਿਨ ਹੀ ਘਰ ਬੈਠਾ ਹੈ ਨਾ, ਮੈਂ ਜਮੀਂ ਛੁੱਟੀ ਉਹ ਕੀਤੀ ਹੋਵੇ। ਹਾਂ, 8-9 ਘੰਟੇ ਲੱਗ ਜਾਂਦੇ ਆ, ਯਾਨੀ ਕਿ ਪੈਸੇ ਥੋੜ੍ਹੇ ਜਿਹੇ ਘੱਟ ਬਣਦੇ ਆ, ਪਰ ਫਰਕ ਪਿਆ ਵੀਰੇ, ਕਰੋਨਾ ਕਰਕੇ ਬਹੁਤ ਫਰਕ ਪਿਆ ਕੰਮ 'ਤੇ, ਪਰ ਠੀਕ ਹੈ, ਵਧੀਆ ਚੱਲ ਰਿਹਾ ਯਾਰ, ਤੁਸੀਂ ਸੈਟਿਸਫਾਈਡ ਹੋਣੇ ਚਾਹੀਦੇ ਹੋ। ਬਾਈ, ਤੁਹਾਨੂੰ ਬਰੀਦਿੰਗ ਪ੍ਰੋਬਲਮ ਹੈ ਕਿਆ? ਤੁਹਾਡੇ ਟਰੱਕ ਵਿੱਚ ਆਕਸੀਜਨ ਵਾਲਾ ਪੰਪ ਦੇਖਿਆ? ਬਰੀਦਿੰਗ ਪ੍ਰੋਬਲਮ ਮੈਨੂੰ ਇੰਡੀਆ ਤੋਂ ਹੀ ਆ, ਅਤੇ ਇੱਥੇ ਆ ਕੇ ਥੋੜ੍ਹੀ ਜਿਹੀ ਵੱਧ ਗਈ ਆ। ਜ਼ਿਆਦਾ ਬਰੀਦਿੰਗ ਪ੍ਰੋਬਲਮ ਮੈਨੂੰ ਉਦੋਂ ਹੁੰਦੀ ਹੈ ਜਦੋਂ
ठंड ज़्यादा होंगी है, ज़्यादा ही ठंड होंगी है। सो मैं एमरजेंसी वास्ते रखदा नाल, जो गर्मियाँ होंगे मैं सही हो जाता जमी। बेसिकली जी मेरी ब्रीदिंग प्रॉब्लम है ठंड च होंगी ज़्यादा, तो गर्मी जमी सैट रहीद क्योंकि इतने ठंड बहुत ज़्यादा पैंती है। जो ट्रक तो बाहर अंदर निकलना उदो प्रॉब्लम आती है। एक मैं शंटिंग की कर ली सी पिछले साल विंटर के, सो उदे करके थोड़ी जी वधगी क्योंकि शंट ट्रक के होंगे वारी वारी ट्रक चढ़ना पैंता, वारी वारी फिर अंदर जाना पैंता। उदे करके की होंगे भी टैंपरेचर बाहर थोड़ा पता ही, इतने ठंड बहुत ज़्यादा होंगी, माइनस चला जाता टैंपरेचर। सो फिर मैं वारी वारी पंप लेना पैंता होंगे सो हूँ मेरी बहुत ज़्यादा भी बहुत ज़्यादा ठीक हाँ हूँ मैं, तो हूँ इस विंटर के मैं इन्ना ज़्यादा प्रॉब्लम नहीं आई। सो हौली हौली ठीक हो जाएंगे, दाता मेहर करे। पाजी प्लीज़ लॉग बुक बारे भी इनफॉरमेशन दो कि यूज़ करते हैं। ओके, जी लॉग बुक हैगी है दोस्तों, वो राइट नाउ सुन चाह रहा भी महीने क तक इलैक्ट्रॉनिक हो जानी है लोकल काम के भी। सो मैं जो इलैक्ट्रॉनिक होगी फिर मैं उदो वीडियो बना दूंगा, सारी लॉग बुक सारी डिटेल च दस दूंगा, तुम किन्ने घंटे काम करना है, किन्ने घंटे ऑफ ड्यूटी पानी है, कितने जाके ऑन ड्यूटी पानी है, वो सारा थोनों मैं एक्सप्लेन कर दूंगा कल्ली कल्ली चीज। भाई वॉल्वो दे ट्रक दी रिपेयर कितनी होंगी है? सो वॉल्वो दे ट्रक दी रिपेयर जे मेरी गल कर दूं, मेरे ट्रक दी गल कर दूं, तो मेरा ट्रक परमात्मा दी मेहर नाल बहुत वधिया चल रहा, तो रिपेयर तो हरेक ट्रक ही करदा दोस्तों। तो पर ऐ हुंदा वी जे तुसीं पुराना ट्रक लैने हो ना, उन्हें ट्रक ने रिपेयर कढ़नी है तो आप साइड बदल दी चिकन दी, तो जे तुसीं नवा ट्रक लोगे उहदी रिपेयर घट होगी है ना। तो पर जे मैं आपदी ट्रक की गल करदा तो मेरे ट्रक की रिपेयर इन्नी नहीं आई, यानी कि मेरे ट्रक ते एक साल दे विच 14,500 to $15,000 लगे। सो जिहड़ियां वो रिपेयर सीगियां वो बहुत ज़्यादा जरूरी रिपेयर सीगियां, तो उहदे बिना अपना ट्रक रोड ते नहीं होना सीगा। तो एक थोनू मैं होर गल दस्सदा, मेरा फ्रेंड आ, असीं दोवें इकट्ठे ने ट्रक ले सीगे, उन्हें ऑटोमैटिक ट्रक लिया सी, मैं गेयर वाला लिया सी। सो वो वॉल्वो दे विच ना कंप्यूटर की प्रॉब्लम आ गई सी दोस्तों, तो उहदा की प्रॉब्लम आई भी उहदा जिहड़ा ट्रक सीगा उहदा जिहड़ा गेयर पाउंदा सीगा ना गेयर नॉब सीगा, सो ट्रांसमिशन की प्रॉब्लम आ गई, ट्रांसमिशन तो बाद कंप्यूटर फॉल्ट आ गया। सो उन्हें तीन मकैनिकां कोल गया तो उन्हें ट्रक ते $27,000 to $28,000 लाता, पर ट्रक उहदा फिर भी फिक्स नहीं होया। तो बहुत ज़्यादा मनी होंदी है $27,000 to $28,000 लाउणा ट्रक दे उत्ते, ते पर फिर भी जे थोड़ा ट्रक फिक्स ना हो एक तरह का मैंटल स्ट्रैस कितना आ जाता, वो मैं वीरियां नाल थोड़ी गल जरूर कराऊंगा, उहदे उत्ते स्पैशल वीडियो बनावांगे। सो हुण मेरे ट्रक साढ़े दोवां दा सेम ईयर सीगा, सेम मॉडल सी, बस कला ट्रांसमिशन होर सी, उहदा ऑटो सीगा ते मेरा गेयर वाला सीगा। सो उस ट्रक दे विच देखो तुसीं भी अपना गेयर की प्रॉब्लम आ गई है ना, तो उहदे पैसे लगी गए अखीर उन्हें $28,000 to $29,000 का काम कराता, पर उन्हें ट्रक बेचता। हुण गांह जिहदे कोले चल रहा उहदा बहुत वधिया चल रहा ट्रक, तो बाकी किस्मत है यार, किसी का वधिया चली जाता कि प्रॉब्लम आ जाती है। सो हजे तक मेरा ट्रक बहुत वधिया चल रहा, तो जे कदों कोई प्रॉब्लम आई तो तुहानूं दस देंगे, हजे तो वधिया फिलहाल। तो की हुण सारे स्टूडेंटां नूं ट्रक ते ही चढ़ाएंगा? लो भी नैगेटिव कमेंट आ गया है। अच्छा, सो ਕੀ ਸਾਰੇ ਸਟੂਡੈਂਟ ਟਰੱਕ 'ਤੇ ਚੜਾਏਗਾ? ਉਹ ਦੇਖੋ ਬਈ, ਮੈਂ ਆਪ ਮੇਰਾ ਪ੍ਰੋਫੈਸ਼ਨ ਟਰੱਕ ਦਾ, ਮੈਂ ਟਰੈਕਿੰਗ ਕਰਦਾ, ਮੈਂ ਇੰਡੀਆ ਤੋਂ ਹੀ ਸੋਚ ਕੇ ਆਇਆ ਸੀਗਾ ਵੀ ਮੈਂ ਟਰੈਕਿੰਗ ਕਰਨੀ, ਉਦੋਂ ਇੱਥੇ ਕੋਈ ਵੀਡੀਓ ਤਾਂ ਐਂ ਬਣਾਉਂਦਾ ਨਹੀਂ ਹੁੰਦਾ ਸੀਗਾ। ਸੋ ਇਹ ਮੇਰਾ ਅੰਦਰੋਂ ਇਹ ਸੀਗਾ ਵੀ ਮੈਂ ਟਰੱਕ ਡਰਾਈਵਰ ਬਣਨਾ ਕੈਨੇਡਾ ਕੇ। ਸਭ ਤੋਂ ਜ਼ਿਆਦਾ ਮੇਨ ਰੀਜ਼ਨ ਉਹਦੇ ਵਿੱਚ ਇਹ ਸੀਗੀ, ਪੈਸਾ। ਹੁਣ ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜੇ ਤੁਹਾਡੀ ਜੇਬ 'ਚ ਪੈਸਾ ਨਹੀਂ ਗਾ ਤਾਂ ਤੁਸੀਂ ਕੁਛ ਨਹੀਂ ਗੇ। ਮੇਰਾ ਇਹ ਮੰਨਣਾ ਵੀ ਜ਼ਿੰਦਗੀ 'ਚ ਪੈਸਾ ਬਹੁਤ ਜ਼ਰੂਰੀ ਹੈ, ਜੇ ਤੁਹਾਡੇ ਕੋਲ ਪੈਸਾ ਤੁਹਾਡੀ ਫੈਮਿਲੀ ਲਾਈਫ ਬਹੁਤ ਵਧੀਆ, ਤੁਹਾਡਾ ਆਲਾ ਦੁਆਲਾ ਬਹੁਤ ਵਧੀਆ, ਸੋ ਤੁਹਾਡੀ ਜ਼ਿੰਦਗੀ ਵਿੱਚ ਪੈਸਾ ਹੋਣਾ ਚਾਹੀਦਾ। ਸੋ ਮੇਰੇ ਦਿਮਾਗ ਦੇ ਵਿੱਚ ਇੰਡੀਆ ਇਹੀ ਸੀਗਾ, ਜਦੋਂ ਮੇਰੇ ਯਾਰ ਬੇਲੀ ਆਉਂਦੇ ਹੁੰਦੇ ਸੀ ਨਾ ਸਾਰੇ ਟਰੱਕਾਂ ਵਾਲੇ ਸੀਗੇ। ਸੋ ਇਹ ਵੀ ਮੈਨੂੰ ਲੱਗਦਾ ਉਹ ਵੀ ਹੋ ਸਕਦਾ ਹੈ ਨਾ ਵੀ ਜੇ ਮੇਰੇ ਯਾਰ ਬੇਲੀ ਟਰੱਕ ਵਾਲੇ ਆ ਤਾਂ ਫਿਰ ਮੈਂ ਵੀ ਸੋਚਿਆ ਵੀ ਮੈਂ ਟਰੱਕ ਡਰਾਈਵਰ ਬਣਿਆ। ਸੋ ਉਹਨਾਂ ਨੇ ਮੈਨੂੰ ਦੱਸਣਾ ਇੰਡੀਆ ਆ ਕੇ ਵੀ ਉੱਥੇ ਟਰੱਕ ਡਰਾਈਵਰ ਦੀ ਚੜ੍ਹਾਈ ਆ, ਬਹੁਤ ਪੈਸੇ ਬਣਾਉਂਦੇ ਆ, ਫਾਈਨੈਂਸ਼ਲੀ ਬਹੁਤ ਵਧੀਆ ਰਹਿੰਦੇ ਆ। ਸੋ ਇਸ ਕਰਕੇ ਮੈਂ ਟਰੈਕਿੰਗ ਵਲੌਗ ਬਣਾਉਣ ਲੱਗਿਆ, ਲੋਕਾਂ ਨੂੰ ਐਜੂਕੇਟ ਕਰਨ ਲੱਗਿਆ, ਹੁਣ ਵੀ ਕਰ ਰਿਹਾ, ਆਉਣ ਵਾਲੇ ਟਾਈਮ 'ਚ ਹੋਰ ਕਰੂੰਗਾ। ਸੋ ਉਹਦੇ ਨਾਲ ਕੀ ਹੋਇਆ, ਬਹੁਤ ਜ਼ਿਆਦਾ ਸਟੂਡੈਂਟ ਨੂੰ ਹੈਲਪ ਮਿਲੀ ਹੈ, ਹੈਲਪ ਫਾਈਨੈਂਸ਼ਲੀ ਹੈਲਪ ਮਿਲੀ ਹੈ। ਦੇਖੋ ਜਿਹੜੀ ਟਰੱਕ ਡਰਾਈਵਰ ਦੀ ਜੋਬ ਹੈ ਨਾ, ਉਹ ਤੁਹਾਨੂੰ ਕੈਨੇਡਾ ਦੇ ਵਿੱਚ ਪੈਰਾਂ 'ਤੇ ਖੜ੍ਹਾ ਕਰ ਦਿੰਦੀ ਵੀਰੇ,
ਹੋਰ ਜੌਬਾਂ ਦੇ ਕੰਪੈਰੀਟਿਵਲੀ ਜਿਹੜਾ ਜਿਹੜੇ ਬੰਦੇ ਨੇ ਨਵਾਂ ਸਟਾਰਟ ਕਰਨਾ, ਦੇਖੋ ਪੜ੍ਹਾਈ ਲਿਖਾਈ ਦਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਹੈ, ਪੜ੍ਹਾਈ ਲਿਖਾਈ ਬਹੁਤ ਜ਼ਰੂਰੀ ਹੈ। ਪਰ ਜਿਹੜੇ ਬੰਦੇ ਨੇ ਇੱਥੇ ਕੈਨੇਡਾ ਦੇ ਵਿੱਚ ਆ ਕੇ ਸਟਾਰਟ ਕਰਨਾ, ਹੈ ਨਾ, ਉਹਨੂੰ ਫਾਈਨੈਂਸ਼ੀਅਲੀ ਪੈਸੇ ਦੀ ਤਾਂ ਲੋੜ ਹੈਗੀ ਆ। ਮੰਨ ਲਓ ਕੋਈ ਬੰਦਾ ਉੱਥੇ ਵਧੀਆ ਕੰਮ ਕਾਰ ਕਰਦਾ, ਵਕੀਲ ਹੈ, ਸੋ ਇੱਥੇ ਆ ਕੇ ਉਹਨੂੰ ਟੈਸਟ ਵਗੈਰਾ ਕੱਢਣੇ ਪੈਣੇ ਆ, ਉਹਨੂੰ ਪੈਸੇ ਦੀ ਲੋੜ ਪੈਣੀ ਹੈ। ਸੋ ਫਿਰ ਕਿੱਡੀ ਗੱਲ ਆ ਯਾਰ, ਜੇ ਆ ਕੇ ਉਹ ਟਰੱਕ ਚਲਾ ਲੂਗਾ ਤਾਂ, ਹੈ ਨਾ, ਆਪਦੇ ਪੈਰਾਂ 'ਤੇ ਸਟੈਂਡ ਤਾਂ ਹੋ ਜੂਗਾ, ਪੈਸੇ ਬੰਨਗੇ, ਉਹ ਪੈਸਿਆਂ ਨਾਲ ਗਾਂਹ ਦੀ ਪੜ੍ਹਾਈ ਕਰੂਗਾ। ਫਿਰ ਗਾਂਹ ਜਦੋਂ ਉਹ ਪੈਸਿਆਂ ਨਾਲ ਗਾਂਹ ਦੀ ਪੜ੍ਹਾਈ ਕਰ ਲੂਗਾ, ਉਹ ਵਧੀਆ ਥਾਂ 'ਤੇ ਪੁਜੀਸ਼ਨ 'ਤੇ ਆਪਦਾ ਲੱਗ ਜੂਗਾ। ਸੋ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਆਪਣਾ ਟਰੱਕ ਚਲਾਓ ਸਾਰੀ ਉਮਰ, ਨਹੀਂ, ਤੁਸੀਂ ਟਰੱਕ ਚਲਾਓ, ਫਾਈਨੈਂਸ਼ੀਅਲੀ ਆਪਦੇ ਪੈਸੇ ਸੇਵ ਕਰੋ ਅਤੇ ਗਾਂਹ ਤੁਸੀਂ ਅੱਗੇ ਵਧੋ, ਇਕੱਲੇ ਟਰੱਕ 'ਤੇ ਨਾ ਸਟਿੱਕ ਕਰੋ, ਉਹ ਪੈਸਾ ਨਾ ਗਾਂਹ, ਤੁਸੀਂ ਕੁਛ ਵੀ ਜੋ ਤੁਹਾਡੇ ਮਨ ਦੇ ਵਿੱਚ ਆ, ਜੋ ਤੁਹਾਡੀ ਇੱਛਾ, ਤੁਸੀਂ ਉਹ ਕਰੋ ਤਾਂ ਕਿ ਤੁਸੀਂ ਗਾਂਹ ਫਿਊਚਰ ਦੇ ਵਿੱਚ ਆਪਦਾ ਵਧੀਆ ਸਟੈਂਡ ਕਰਦੇ ਆ। ਸੋ ਟਰੱਕ ਡਰਾਈਵਰ ਜੇ ਤੁਸੀਂ ਬਣਦੇ ਹੋ ਨਾ, ਤੁਸੀਂ ਬਹੁਤ ਵਧੀਆ ਸਟੈਂਡ ਕਰਦੇ ਹੋ ਫਿਊਚਰ ਦੇ ਵਿੱਚ। ਇੱਕ ਕਮੈਂਟ ਆਇਆ ਰਣਜੀਤ ਤਲਵਾਰ, ਉਹਨਾਂ ਦੇ ਬਹੁਤ ਕਮੈਂਟ ਆਏ ਆ, ਇਹ ਕਿਹਾ ਗਿਆ ਕਿ ਬਾਈ ਤੂੰ ਨੈਕਸਟ ਵਲੌਗ 'ਚ ਮੇਰਾ ਨਾਮ ਬੋਲੇਂਗਾ ਪਲੀਜ਼। ਅੱਛਾ, ਸੋ ਰਣਜੀਤ ਤਲਵਾਰ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਦੇਖੋ ਤੁਹਾਡੇ ਕਰਕੇ ਅਸੀਂ ਵੀਡੀਓਜ਼ ਬਣਾਉਣੇ, ਹੈ ਨਾ, ਅਤੇ ਬੜਾ ਬਹੁਤ ਜ਼ਿਆਦਾ ਵਧੀਆ ਲੱਗਦਾ ਯਾਰ ਜਦੋਂ ਤੁਸੀਂ ਆਹ ਚੀਜ਼ਾਂ ਕਹਿੰਦੇ ਹੋ। ਸੋ ਲਵ ਯੂ ਵੀਰੇ ਰਣਜੀਤ ਤਲਵਾਰ, ਅਤੇ ਬਸ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਐਂ ਵੇਖਦੇ ਰਹੋ, ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਯਾਰ। ਅਗਲਾ ਕਮੈਂਟ ਆਇਆ ਆ ਕਿ ਵੀਰੇ ਇੱਕ ਵੀਡੀਓ ਬਣਾਓ ਓਨਰ ਓਪਰੇਟਰ 'ਤੇ, ਸਾਰੇ ਕਿੰਨੇ ਖਰਚੇ ਹੁੰਦੇ ਆ, ਕਿੰਨੇ ਪੈਸੇ ਬਣਦੇ ਆ, ਸਾਰਾ ਕੁਛ। ਓਕੇ, ਜਿਹੜੀ ਅਗਲੀ ਵੀਡੀਓ ਹੋਊਗੀ ਆਪਾਂ ਇਹ 'ਤੇ ਬਣਾ ਦਾਂਗੇ। ਕਿਹੜੇ ਵੀਰੇ ਦਾ ਕਮੈਂਟ ਆ, ਬਹੁਤ ਵਧੀਆ ਕਮੈਂਟ ਆਇਆ ਬਾਈ ਦਾ, ਇਹ ਮਾਨ ਅਹੂਜਾ ਆ। ਮਾਨ ਅਹੂਜਾ ਜੀ, ਆਪਾਂ ਅਗਲੀ ਵੀਡੀਓ ਇਹਦੇ ਉੱਤੇ ਬਣਾਵਾਂਗੇ ਓਨਰ ਓਪਰੇਟਰ 'ਤੇ, ਅਤੇ ਆਪਾਂ ਤੁਹਾਨੂੰ ਸਾਰਾ ਕੁਛ ਦੱਸਾਂਗੇ ਜੋ ਮੈਂ ਇਸ ਚੀਜ਼ ਦੇ ਵਿੱਚ ਗੁਜ਼ਰਿਆ। ਮੈਨੂੰ 1 ਸਾਲ ਹੋ ਗਿਆ ਓਨਰ ਓਪਰੇਟਰ ਬਣੇ ਨੂੰ। ਸੋ ਜੋ ਗਲਤੀਆਂ ਮੈਂ ਕੀਤੀਆਂ ਉਹ ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ ਇਹ ਗਲਤੀਆਂ ਨਾ ਕਰੋ। ਸੋ ਮੈਂ ਤੁਹਾਨੂੰ ਗਲਤੀਆਂ ਦੱਸ ਸਕਦਾ, ਮੈਂ ਆਪਦਾ ਐਕਸਪੀਰੀਅੰਸ ਦੱਸ ਸਕਦਾ, ਓਨਰ ਓਪਰੇਟਰ ਦੀ ਵੀਡੀਓ ਬਣਾਉਂਦੇ ਦੋਸਤੋ। ਅਗਲੀ ਵੀਡੀਓ ਉਹੀ ਹੋਊਗੀ। ਇੱਕ ਉਸਤਾਦ ਜੀ ਨਾਮ ਤੋਂ ਕਮੈਂਟ ਹੈ, ਉਸਤਾਦ ਜੀ, ਡੈਸ਼ਬੋਰਡ 'ਤੇ ਅਸਥਮਾ ਪੰਪ ਕਿਹਦਾ ਆ? ਮੇਰਾ ਜੀ, ਮੇਰਾ। ਸੋ ਉਮੀਦ ਕਰਦਾ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਉ, ਇੱਦਾਂ ਹੀ ਕਮੈਂਟ ਕਰਦੇ ਰਿਹਾ ਕਰੋ। ਹਰੇਕ ਵੀਕ ਦੇ ਵੀਕਐਂਡ ਦੇ ਵਿੱਚ ਇਹ ਵੀਡੀਓ ਆਇਆ ਕਰੂਗੀ, ਕੁਸ਼ਚਨ ਐਂਡ ਆਂਸਰ ਦੀ, ਤੁਹਾਡੇ ਕੁਸ਼ਚਨਾਂ ਦੇ ਮੈਂ ਆਂਸਰ ਦਿਆ ਕਰੂੰਗਾ, ਅਤੇ ਤੁਸੀਂ ਮੇਰੇ ਆਂਸਰ ਸੁਣਿਆ ਕਰੋ, ਅਤੇ ਬਸ ਆਪਾਂ ਹੀ ਚੱਕ ਦੇਣਾ ਕੰਮ। ਹੁਣ ਐਵਰੀਡੇ ਵੀਡੀਓ ਹੋਣਗੀਆਂ ਦੋਸਤੋ, ਬਹਿਣਾ ਹੈਗਾ। ਸੋ ਉਮੀਦ ਕਰਦਾ ਵੀਡੀਓ ਵਧੀਆ ਲੱਗੂਗੀ, ਵੀਡੀਓ ਜੇ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਉ। ਧੰਨਵਾਦ ਸਾਰਿਆਂ ਦਾ। ਹੁਣ ਨਾ ਯਾਰ ਮੇਰਾ ਚਿਕਨ ਠੰਡਾ ਹੋ ਰਿਹਾ ਅਤੇ ਮੈਨੂੰ ਖਾਣ ਦਿਉ ਦੋਸਤੋ, ਬਹੁਤ ਬਹੁਤ ਧੰਨਵਾਦ। ਓਕੇ, ਬਾਏ ਬਾਏ। ਆ ਦੇਖੋ ਜੀ, ਪੀਜ਼ੇ ਨੂੰ ਹੱਥ ਪੈਣ ਲੱਗਾ ਸੀਗਾ, ਪੀਜ਼ਾ ਵੀ ਲਿਆਂਦਾ। ਦੇਖੋ ਆਪਾਂ ਆਹ ਮਸਾਲਾ ਮੈਂ ਆਪ ਲਾਇਆ ਸੀਗਾ, ਅਤੇ ਆਹ ਆਪਣਾ ਪੀਜ਼ਾ ਪਿਆ ਦੋਸਤੋ, ਇਹਨੂੰ ਹੁਣ ਆਪਾਂ ਬਾਰਬੀਕਿਊ 'ਤੇ ਰੱਖਾਂਗੇ ਅਤੇ ਖਾਵਾਂਗੇ। ਮੈਂ ਅਤੇ ਮੇਰੀ ਵਾਈਫ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਟਾਈਮ ਸਪੈਂਡ ਕਰ ਰਹੇ ਹਾਂ। ਸੋ ਤੁਸੀਂ ਆਪਦੇ ਪਰਿਵਾਰ ਨਾਲ ਕੁਆਲਿਟੀ ਟਾਈਮ ਸਪੈਂਡ ਕਰੋ, ਅਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਤੁਸੀਂ ਪੈਸੇ ਬਣਾਓ ਕੈਨੇਡਾ ਆ ਕੇ, ਅਤੇ ਫਿਰ ਜਦੋਂ ਤੁਸੀਂ ਮੈਨੂੰ ਮਿਲਿਆ ਕਰੋਗੇ ਤੁਸੀਂ ਮੈਨੂੰ ਕਿਹਾ ਕਰੋਗੇ ਤੁਹਾਡੀਆਂ ਵੀਡੀਓ ਵੇਖਦੇ ਸੀ, ਤੁਹਾਡੀਆਂ ਵੀਡੀਓ ਵੇਖ ਕੇ ਅਸੀਂ ਟਰੱਕ ਡਰਾਈਵਰ ਬਣੇ ਹਾਂ, ਤੁਸੀਂ ਬਹੁਤ ਹੀ ਜ਼ਿਆਦਾ ਸੋਹਣੀ ਸਲਾਹ ਦਿੱਤੀ ਹੈ, ਅਤੇ ਅਸੀਂ ਪੈਸੇ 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 ਹੋਏ ਪਏ ਆ। ਸੋ ਧੰਨਵਾਦ ਸਾਰਿਆਂ ਦਾ। ਹੁਣ ਡਾਕਟਰ ਸਾਹਿਬ ਕੱਢ ਦੇਣ ਅਤੇ ਆਪਾਂ ਖਾਈਏ ਯਾਰ, ਮੇਰੇ ਮੂੰਹ 'ਚ ਪਾਣੀ ਆ ਰਿਹਾ। ਓਕੇ, ਬਾਏ ਬਾਏ ਦੋਸਤੋ, ਇਹ ਕੱਟ ਨਹੀਂ ਰਹੇ।